हाँ जी, सत श्री अकाल दोस्तों, स्वागत है चैनल पर। मैं थोड़ा अपना दोस्त प्रितपाल, अज असी आए हाँ जी पिंड भैणी रोड़ा तो जिला लुधियाना। तो भाई जगप्रीत होना ना गलबात करांगे सारी। तो मालवे दे विच मशहूर स्टड फार्म पिंड दे नां तों स्टड फार्म आ भैणी रोड़ा। सत श्री अकाल भाई जी, स्वागत है। सत श्री अकाल जी भाई जी, जी आयां जी, तुहानू धन्नवाद, बहुत बहुत धन्नवाद तुहाडा, तुसीं साडे कोल आए। मालवे दा मशहूर घोड़ा खलीफा घोड़ा, तो स्टैलियन खलीफा भाजी होना दे कोल इस टाइम फार्म ते अवेलेबल आ। भाजी सानू दस्सियो थोड़ा जिहा जानकारी दिओ खलीफे बारे। ये खलीफा जी बुलंद घोड़े का बच्चा जी ये। हाँ जी। तो फौजी घोड़े का पोता जी ये, तो मझू के लाइन है जी यदि। तो अपने घर ही यह ब्रीड होया जी। तो 6.5 साल तो 2 महीने उपर यदी उम्र आ। हाइट भाजी कि हाइट यदी 66 इंच हाइट है जी यदि, पूरी प्रॉपर क्वार्टर स्केल वाली, मतलब कागजी 66 इंच। हाँ जी हाँ जी, पूरे 66 इंच करता जी यदा। ठीक है जी। तो उस तो बाद भाई गलबात करिए, जमया पलिया जवान होया इतने। हाँ जी, इतें ही जमया जी। तो मदर भी यदि इतने अपने को ही है जी। ठीक है जी। वह भी काफ़ी छोटी होंगी लिया सी, तो वह भी इतने ही हुए ने पले ने, तो ये भी इतने ब्रीड होया जी। तो ये भाजी कि पोते आ? बुलंद घोड़े का पोता जी। तो बुलंद घोड़ा भाजी, बुलंद घोड़ा अपना डैडी जी उन्होंने सरदार बलराज सिंह बलराज सिंह गरेवाल, उन्होंने ज्योति अंकल ने अपने नूरपुर बेट तो। हाँ जी, उन्होंने तो परचेज किया। उस तो बाद बुलंद घोड़ा 1.5-2 साल अपने को लगभग ले रहा। ठीक है। तो सोनू बाई ने पड़ैन तो उन्होंने सेल किया जगराओं मंडी च, वधिया काफ़ी रेट नाल सेल होया सीगा 31 लाख का। अच्छा जी। तो जगराओं मंडी दे विच अज तो तकरीबन कितना टाइम पहला? तकरीबन 9-9.25 साल पहला। देखो जी, तकरीबन 9 साल पहला 31 लाख बहुत मायने रख दिया रकम, क्यों भाजी? हाँ जी भाई जी। हाँ जी। तो उस हिसाब ना लिखाई भी वह जी होनी सी। हाँ जी हाँ जी हाँ जी। तो लिखाई भी फिर वो भाई होने बड़े खुश होए, मनजीत भाई होनी सारे जो उन्होंने ग्रुप जोड़े अपने उत्ते होंगे। देखो जी, 31 लाख किस हिसाब का बुलंद होगा? तो भाजी बुलंद इस टाइम कितने आ? बुलंद सोनू भाई पड़ैन को उन्होंने अपने तो खरीद लिया। अच्छा जी। तो उत्थे बस वो 2 साल के अंदर अंदर ही मतलब किसी कारण करके उन्होंने डेथ हो गई सी घोड़े से। तो बुलंद की भाजी ब्लड लाइन बुलंद किस पे दस? बुलंद का प्यो हो गया फौजी घोड़ा जी। अच्छा जी। तो वो अजक इतने नूरपुर बेट है जी, ज्योति मांगट ने उन्होंने को वो घोड़ा। तो मझू के घोड़े का वो पोता हो गया सी, मझू के ब्लड लाइन हो गई है। तो ये माँ भाजी खलीफे की माँ अपने को? हाँ जी, खलीफे की माँ अपने को ही है जी। अच्छा जी। तो ये भी आपदे उम्र च जानी शो च इन पाते रहे ने डैडी जी होनी। हाँ जी। तो उत्थे वधिया पोजिशन पहला दूजा तीजा जानी वधिया। तो खलीफे तो अलावा भाजी होर रिजल्ट कि खलीफे दे रिजल्ट? हाँ नहीं, खलीफे की माँ के रिजल्ट आए ने जी। उस बाद एक बछेरा इबादत घोड़ा सी अपने को फौजी का पुत। ठीक है जी। वो आप सेल करता सी, तो अजक वह लोहगढ़ पेंड है जी, इतने रायकोट को एक बछेरी से ये मगर इबादत की, वह मानसा साइड आई होनी वो उन्होंने को। खलीफे के रिजल्ट भाई किन्ने का आ चुके हैं? रिजल्ट काफ़ी आ चुके ने जी, मान लो हाले मतलब कैलकुलेशन तो की जानी मेरे ख्याल 30-40 बच्चे तो आराम ना आई गए, वाद ही आ गए हूँ। हाँ जी हाँ जी हाँ जी। तो मतलब जोड़े अपने नंबर टॉप के रिजल्ट कोई फेमस है ने जी? एक घोड़ा बछेरा मतलब वह हो गया जी 2.5 साल का। हाँ, तो जोधा पिंड है जी, वह भाई राजप्रीत होनी ने। हाँ, उन्होंने को बछेरा वधिया तैयार हो गया यदा। तो पिछले शो जोड़े पिछले सीजन के जोड़े शो से 4 शो च उन्होंने पाया सी। हाँ जी। तो पहले नंबर पर ही आया जी। ठीक है। हाँ जी, मत्थे ब्लेज है जी वो, मगरले 2 पैर चिट्टे ने। ठीक, रिजल्ट वधिया आ रहे? रिजल्ट पूरा वधिया। उस तो बाद उन्होंने फिर घोड़ी मेट कराई। हाँ जी। वह भी बछेरा ही दिता उस घोड़ी ने। हाँ जी। उस तो बाद घोड़ी फिर मेट कराई उन्होंने, फिर बछेरा जानी 3 बच्चे खलीफे के उन्होंने घर खड़े ने। ठीक है ठीक है, बहुत वधिया भाजी। तो होर एक कई बच्चे चंगे ने जी, क्यों हले घोड़ा बच्चे हम जवान है। हाँ जी हाँ, जवान है जी। तकरीबन भाजी कि घोड़ियाँ मेट करवाती हैं? 150 घोड़ी मेट हो गई जी। हाँ जी। कागजी जी? हाँ जी हाँ जी, कागजी। तो वो चलो एक होंगे भी कोई कंसीव भी हो जाती है, कोई किमें जानी कोई रिपीट मतलब होंगे ने जानी कागजी। 150 घोड़ी अपने को आ चुकी। कितनी उम्र भाजी इस टाइम खलीफे की? खलीफे की आ फरवरी से 7 साल का हो जाना जी इन्हें। ठीक है। मणी माल जानी मान लो 6.5 साल तो 2-3 महीने उपर ठंडा है मतलब देखिया जिदा है ना। हाँ जी, सुभाव बहुत ठंडा जी यदा। ये शो च भी इन्हू शो होल्डर नाल ही मतलब शो कराई दा जी। हाँ जी। तो बहुत वधिया सुभाव जी यदा। बाकी अंकल हुणी ने अपने मेल सिंह ने
ਅਤੇ ਇੱਕ ਆ ਮੁੰਡਾ ਰਾਜਕੁਮਾਰ ਜੀ, ਅਤੇ ਇਹੀ ਕੇਅਰ ਕਰਦੇ ਨੇ ਜੀ ਉਹ ਘੋੜੇ ਦੀ। ਦੇਖੋ ਜਿੰਨਾ ਭਾਅ ਜੀ ਦਾ ਹੱਥ ਆ ਘੋੜੇ ਰੱਖਣ ਦੇ ਵਿੱਚ, ਮੈਂ ਕਹੂੰਗਾ ਵੀ ਭਾਅ ਜੀ ਗੁੱਸਾ ਨਾ ਕਰਿਓ, ਉਹਨਾਂ ਤੋਂ ਵੱਧ ਹੱਥ ਭਾਜੀ ਘੋੜੇ ਇਹਨਾਂ ਦੇ, ਕਿਉਂਕਿ ਚੱਕਰ ਇਹ ਸਾਂਭਦੇ ਨੇ, ਇੱਕ ਟਾਈਮ ਆਪਾਂ ਘਰੋਂ ਅੱਗੇ ਪਿੱਛੇ ਹੋ ਜਾਈਦਾ ਆ, ਕਿਤੇ ਜਾਣਾ ਆਉਣਾ ਪੈਂਦਾ ਆ, ਹਨਾ। ਤੇ ਭਾਅ ਜੀ ਹੁਣੀ ਜ਼ਿਆਦਾ, ਅੰਕਲ ਹੁਣੀ ਜ਼ਿਆਦਾ, ਬੇਫਿਕਰੀ ਹੁੰਦੀ ਹੈ ਜੀ ਬਸ, ਕੋਈ ਕਦੇ ਪੁੱਛਿਆ ਨਹੀਂ ਵੀ ਕੀ ਕਰਨਾ ਕੀ ਨਹੀਂ, ਇਹਨਾਂ ਨੇ ਕੀ ਉਹ ਕਰਨਾ, ਇਹਨਾਂ ਨੇ ਕਰਨਾ ਵਾ। ਭਾਅ ਜੀ ਕਿੰਨੀ ਫੀਸ ਰੱਖੀ ਆਪਾਂ ਖਲੀਫੇ ਦੀ? ਫੀਸ ਇਹਦੀ ਬਹੁਤ ਹੀ ਰੀਜ਼ਨੇਬਲ ਹੀ ਹੈ ਜੀ, 31,000 ਫੀਸ ਆ ਜੀ ਇਹਦੀ। ਠੀਕ ਹੈ ਜੀ। ਅਤੇ ਹੋ ਸਕਦਾ ਕੁਛ ਦਿਨਾਂ 'ਚ ਸੋਚ ਰਹੇ ਹਾਂ, ਹਾਲੇ ਤਾਂ ਜੇ ਵਧਾਉਣੀ ਹੋਈ ਤਾਂ ਹਾਲੇ ਸੋਚ ਰਹੇ ਹਾਂ ਮਤਲਬ। ਠੀਕ ਹੈ ਠੀਕ ਹੈ। ਮਾ ਰਿਜ਼ਲਟ ਵਧੀਆ ਆ ਰਿਹਾ ਅਤੇ? ਹਾਂਜੀ ਰਿਜ਼ਲਟ ਘੋੜੇ ਵਰਗੇ ਹੀ ਬੱਚੇ ਆ ਰਹੇ ਨੇ। ਠੀਕ ਹੈ। ਜਾਣੀ ਸਾਰੇ ਕਲਰ ਹੀ ਆਏ ਨੇ। ਹਾਂਜੀ ਵਿਦ ਵਿਲੇਜ ਆਇਆ, ਮੱਥੇ ਫੁੱਲ ਵੀ ਆਇਆ, ਅਤੇ ਵਧੀਆ ਬੱਚੇ ਆ ਰਹੇ ਜੀ ਇਹਦੇ। ਠੀਕ ਹੈ। ਭਾਅ ਜੀ ਆਪਣੇ ਇਸ ਟਾਈਮ ਫਾਰਮ 'ਤੇ ਕਿੰਨੇ ਕੁ ਜਾਨਵਰ ਅਵੇਲੇਬਲ ਹੈ ਇਸ ਟਾਈਮ? ਆਪਣੇ ਕੋਲ 9 to 10 ਜਾਨਵਰ ਆ ਜੀ, ਬੱਚੇ ਤੋਂ ਲੈ ਕੇ ਵੱਡੇ ਘੋੜੇ ਤੱਕ। ਠੀਕ ਹੈ ਜੀ। ਅਤੇ ਭਾਅ ਜੀ ਕੋਈ ਸੇਲ ਵਾਸਤੇ? ਸੇਲ ਵਾਸਤੇ ਹਲੇ ਫਿਲਹਾਲ ਤਾਂ ਕੋਈ ਹੈ ਨਹੀਂ ਬਾਈ ਜੀ। ਮਤਲਬ ਉੱਦਾਂ ਸੇਲ ਪਰਚੇਜ਼ ਦਾ ਕੰਮ ਚੱਲਦਾ ਰਹਿੰਦਾ ਹੈ ਨਾ ਨਾਲੋ ਨਾਲ? ਬੱਚੇ ਤਿਆਰ ਕਰਕੇ ਵੇਚ ਲਈਦੇ ਨੇ। ਠੀਕ ਹੈ ਜੀ। ਅਤੇ ਭਾਅ ਜੀ ਆਪਣੇ ਜਿਹੜੇ ਹੈਗੇ ਇਸ ਟਾਈਮ ਅਵੇਲੇਬਲ ਐਨੀਮਲਸ, ਮਾੜੀ ਜੀ ਥੋੜ੍ਹੀ ਥੋੜ੍ਹੀ ਜਾਣਕਾਰੀ ਤੁਸੀਂ ਜਿੰਨੀ ਕੁ ਦੇ ਸਕਦੇ ਹੋ ਉਹਨਾਂ ਬਾਰੇ? ਹਾਂਜੀ ਬਾਈ ਜੀ, ਇਹ ਘੋੜੀ ਜੀ ਮੱਝੂ ਕੇ ਲਾਈਂਦੀ ਆ। ਠੀਕ ਹੈ ਜੀ। ਇਹ ਵੀ ਬੁਲੰਦ ਘੋੜੇ ਦੀ ਆ ਜੀ, ਇਹ ਆਪਾਂ ਪਰਚੇਸ ਕੀਤੀ ਸੀਗੀ ਹਾਂਜੀ ਬਾਈ ਜਸਪ੍ਰੀਤ ਨੇ ਜਗਰਾਉਂ ਤੋਂ, ਜਿਨ੍ਹਾਂ ਕੋਲ ਡਾਇਮੰਡ ਘੋੜਾ ਉਹਨਾਂ ਤੋਂ ਲਈ ਸੀਗੀ ਜੀ ਇਹ। ਕਿੰਨੀ ਕੁ ਉਮਰ ਹੋ ਗਈ ਭਾਅ ਜੀ ਇਹਦੀ? ਇਹਦੀ 7-8 ਸਾਲ ਹੋ ਗਏ ਮੇਰੇ ਹਿਸਾਬ ਨਾਲ। ਠੀਕ ਹੈ ਜੀ। ਅਤੇ ਇਹਦੇ ਕਿੱਦਾਂ ਰਿਜ਼ਲਟ ਭਾਅ ਜੀ? ਰਿਜ਼ਲਟ ਵਧੀਆ ਜੀ, ਸੋਹਣਾ ਰਿਜ਼ਲਟ ਆ ਜੀ ਇਹਦਾ, ਡਾਇਮੰਡ ਦਾ ਵਛੇਰਾ ਜੀ ਇਹਦੇ ਪਿੱਛੇ ਆਪਣੇ ਘਰ ਖੜਾ ਜੀ। ਠੀਕ ਹੈ ਜੀ। ਸੋਹਣਾ ਰਿਜ਼ਲਟ ਆ ਜੀ ਇਹਦਾ, ਵਧੀਆ। ਠੀਕ ਹੈ ਭਾਅ ਜੀ। ਅਤੇ ਅੱਗੇ ਗੱਲ ਕਰੀਏ ਇਹਦੀ ਭਾਅ ਜੀ? ਇਹ ਆਪਣੇ ਜਿਹੜਾ ਆਸਟ੍ਰੇਲੀਅਨ ਖਲੀਫਾ, ਹਾਂਜੀ ਉਹਦੀ ਮਦਰ ਆ ਜੀ ਇਹ। ਅੱਛਾ ਜੀ, ਖਲੀਫਾ ਦੀ ਮਾਂ ਆ ਜੀ? ਹਾਂਜੀ ਹਾਂਜੀ। ਠੀਕ ਹੈ ਜੀ। ਆਪਣੀ ਪੁਰਾਣੀ ਘੋੜੀ ਆ ਜੀ ਇਹ ਆਪਣੇ ਕੋਲ, ਜਾਣੀ ਜਦੋਂ ਛੋਟੀ ਜਿਹੀ ਹੁੰਦੀ ਸੀ ਉਦੋਂ ਦੀ ਆਪਾਂ ਇਹ ਡੈਡੀ ਜੀ ਉਹਨਾਂ ਨੇ। ਇਹ ਕੇਸ ਲੈਂਡ 'ਚ ਆ ਜਾਂਦੀ ਭਾਅ ਜੀ? ਉਹ ਇਹ ਪੁਰਾਣੀ ਲਾਈਨ ਹੀ ਆ ਜੀ, ਮੰਨ ਲਓ ਇਹ ਨੁਕਰੇ ਘੋੜੇ ਦੀ ਆ ਜੀ। ਠੀਕ ਹੈ ਜੀ। ਇਹਨਾਂ ਦੀ ਹਾਈਟ ਭਾਅ ਜੀ ਕਿੰਨੀ ਆ ਜੀ? ਇਹ 62 ਅਪਰੋਕਸੀਮੇਟਲੀ 62 ਹੋਊਗੀ ਜੀ। ਹਾਂਜੀ। ਠੀਕ ਹੈ ਜੀ। ਇਹ ਭਾਅ ਜੀ ਇਹ ਘੋੜਾ, ਘੋੜੀ ਵੀ ਇਹ ਆਪਾਂ ਪਰਚੇਸ ਹੀ ਕੀਤੀ ਸੀਗੀ। ਠੀਕ ਹੈ। ਜਗਾਦਰੀ ਸਾਈਡ ਤੋਂ? ਹਾਂਜੀ। ਅਤੇ ਉੱਥੋਂ ਲਈ ਸੀਗੀ ਇਹ ਵੀ, ਪੁਰਾਣੀ ਲਾਈਨ ਦੀ ਘੋੜੀ ਹੈ ਜੀ ਇਹ, ਜਾਣੀ ਇਸ ਤਰ੍ਹਾਂ। ਇਹਦੇ ਰਿਜ਼ਲਟ ਭਾਅ ਜੀ ਕਿੱਦਾਂ? ਰਿਜ਼ਲਟ ਹਲੇ ਲੈਣਾ ਜੀ ਇਹ ਤੋਂ। ਠੀਕ ਹੈ। ਹਲੇ ਮੇਟ ਕਰਾਉਣੀ ਹੈ ਜੀ ਖਲੀਫੇ ਤੋਂ। ਠੀਕ ਹੈ ਠੀਕ ਹੈ। ਰਿਜ਼ਲਟ ਹਲੇ ਤੋਂ ਲੈਣਾ ਜੀ। ਵੈਸੇ ਰਿਜ਼ਲਟ ਇਹਦਾ ਬਹੁਤ ਵਧੀਆ ਆਇਆ ਪਿੱਛੇ। ਹਾਂਜੀ। ਜਿਹੜਾ ਬਲੈਕ ਕਿੰਗ ਘੋੜਾ ਜੀ, ਓਕੇ, ਮਨਕੀਰਤ ਭੰਗੂ ਹੋਣਾ ਵਾਲਾ। ਠੀਕ ਹੈ ਜੀ। ਉਹ ਘੋੜਾ ਇਹਦਾ ਹੀ ਬੱਚਾ ਜੀ। ਹਾਂਜੀ। ਠੀਕ ਹੈ ਜੀ। ਅਤੇ ਗੱਲ ਕਰੀਏ ਭਾਅ ਜੀ ਅੱਗੇ, ਇਹ ਵਛੇਰੀ ਵੀ ਆਪਣੇ ਘਰ ਦੀ ਹੈ ਜੀ। ਠੀਕ ਹੈ ਜੀ। ਇਹ ਆਜ਼ਾਦ ਘੋੜਾ ਜੀ, 22 lakh ਜੀ ਨੇ, ਜੌਲ ਜੰਡਿਆਲੇ ਤੋਂ। ਹਾਂਜੀ। ਅਤੇ ਮੱਝੂ ਕੇ ਲਾਈਨ ਦੇ ਹੀ ਹੋ ਗਈ ਜਾਣੀ ਇਹ ਵੀ, ਅਤੇ ਉਹ ਘੋੜੇ ਦੀ ਬੱਚੀ ਹੈ ਜੀ। ਮਤਲਬ ਜ਼ਿਆਦਾ ਤੁਸੀਂ ਆਪਣੇ ਹੋਮ ਬਰੀਡ ਤਿਆਰ ਕੀਤੀ ਹੈ ਨਾ? ਹਾਂਜੀ ਹਾਂਜੀ। ਅਤੇ ਗਾਂ ਹੋਮ ਬਰੀਡ 'ਤੇ ਕੰਮ ਕਰਦੇ ਹੈ ਨਾ? ਹਾਂਜੀ। ਠੀਕ ਹੈ ਭਾਅ ਜੀ। ਇਹ ਘੋੜੀ ਵੀ ਬੁਲੰਦ ਦੀ ਹੈ ਜੀ। ਠੀਕ ਹੈ ਜੀ। ਇਹ ਵੀ ਆਪਣੇ ਘਰ ਦੀ ਘੋੜੀ ਹੈ ਜੀ। ਜੀ। ਅਤੇ ਹੈਗੀ ਆ ਇਹ ਵੀ 9 ਸਾਲ ਦੇ ਕਰੀਬ। ਕੱਦ ਘਾਟ ਬੜਾ ਭਾਅ ਜੀ ਇਹਦੀ, ਕਿੰਨੀ ਕੁ ਉਮਰ ਆ? ਇਹਦੀ 9 ਸਾਲ ਦੀ ਉਮਰ ਹੈ ਜੀ। ਠੀਕ ਹੈ ਜੀ। ਅਤੇ ਬਹੁਤ ਵਧੀਆ ਬੋਡੀ ਸਟਰਕਚਰ ਹੈ ਜੀ। ਹਾਂਜੀ ਹਾਂਜੀ। ਵੀ ਆ। ਅਤੇ ਕਿੰਨੀ ਹਾਈਟ ਹੋਊਗੀ ਭਾਅ ਜੀ ਇਹਦੀ? ਹਾਈਟ ਇਹਦੀ 64 ਦੇ ਲੱਗੇ ਤਾਗੇ ਹੋਊਗੀ ਜੀ ਇਹ। ਠੀਕ ਹੈ ਜੀ। ਉਹ ਜਿੱਦਾਂ ਦੇਖੀਏ ਮਤਲਬ ਕਿ ਗਰਦਨ ਬਹੁਤ ਮੋਟੀ ਆ ਹਨਾ, ਅਤੇ ਬਹੁਤ ਵੱਡੀ ਵਧੀਆ ਸਰੀਰ ਦੀ ਆ, ਜਿਹੋ ਜਿਹਾ ਬੋਡੀ ਸਟਰਕਚਰ ਹੈ ਜੀ। ਹਾਂਜੀ। ਸਾਰਾ ਕੁਛ ਉਵੇਂ ਜਿਹਾ ਬਣਿਆ ਹੋਇਆ ਜੀ। ਹਾਂਜੀ। ਬਹੁਤ ਵਧੀਆ ਜੀ। ਇਹਦੇ ਭਾਅ ਜੀ ਰਿਜ਼ਲਟ? ਰਿਜ਼ਲਟ ਇਹਦੇ 2 ਬੱਚੇ ਆਏ ਹੋਏ ਆ ਜੀ ਇਹਦੇ। ਠੀਕ ਹੈ। ਇਬਾਦਤ ਤੋਂ ਬਛੇਰਾ ਲਿਆ ਸੀਗਾ ਆਪਣੇ ਕੋਲ, ਇਬਾਦਤ ਘੋੜਾ ਸੀਗਾ ਫੌਜੀ ਦਾ ਪੁੱਤ ਜੀ, ਉਹਦਾ ਬੱਚਾ ਆਇਆ। ਅਤੇ ਆਪਣੇ ਦੋਸਤ ਨੇ ਜੀ, ਬਾਈ ਕਾਲਾ ਜੀ ਜੋਧਾ ਤੋਂ। ਠੀਕ ਹੈ। ਰੂਪ ਜੋਧਾ ਤੋਂ ਜੀ, ਉਹਨਾਂ ਕੋਲ ਰੈਂਬੋ ਘੋੜਾ ਜੀ। ਠੀਕ ਹੈ। ਬਹੁਤ ਚੰਗਾ ਘੋੜਾ, ਬਹੁਤ ਫੇਮਸ ਘੋੜਾ ਹੋਇਆ ਰੈਂਬੋ ਘੋੜਾ, ਉਹਦੇ ਉਹਦੇ ਤੋਂ ਇਹਦੇ ਤੋਂ ਇਹਦੇ 'ਤੇ ਬਛੇਰੀ ਆਈ ਸੀਗੀ ਰੈਂਬੋ ਘੋੜੇ ਦੀ, ਅਤੇ ਉਹ ਸੇਲ ਕਰਤੀ ਸੀਗੀ। ਠੀਕ ਹੈ ਭਾਅ ਜੀ। ਹਾਂਜੀ, ਇਹ ਸੀ ਫਾਰਮ ਬਾਰੇ ਸਾਰੀ ਜਾਣਕਾਰੀ, ਅਤੇ ਬਾਈ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ। ਠੀਕ ਹੈ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਹਾਡਾ ਵੀ ਸਾਨੂੰ ਟਾਈਮ ਦਿੱਤਾ, ਟਾਈਮ ਕੱਢਿਆ ਸਾਡੇ ਵਾਸਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਭਾਅ ਜੀ। ਬਾਈ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਹਾਡੀ ਸਾਰੀ ਟੀਮ ਦਾ, ਤੁਸੀਂ ਆਏ। ਠੀਕ ਹੈ, ਬਹੁਤ ਵਧੀਆ ਲੱਗਿਆ ਜੀ, ਅਤੇ ਦੁਬਾਰਾ ਫਿਰ ਆਇਓ, ਦੁਬਾਰਾ ਫਿਰ ਧੰਨਵਾਦ ਜੀ ਮੀਟਿੰਗ। ਓਕੇ ਜੀ, ਥੈਂਕ ਯੂ ਬਾਈ। ਕਮੈਂਟਾਂ ਦੇ ਵਿੱਚ ਕੋਈ ਗੱਲਬਾਤ, ਕੋਈ ਕੁਐਸਚਨ ਪੁੱਛਣ ਵਾਲਾ, ਅਸੀਂ ਹੋ ਸਕਦਾ ਕਿ ਉਹ ਕੁਐਸਚਨ ਨਾ ਪੁੱਛ ਸਕੀਏ ਜੋ ਤੁਹਾਡੇ ਮਨ 'ਚ ਆਉਂਦਾ, ਵੀ ਤੁਸੀਂ ਕਮੈਂਟਾਂ ਦੇ ਵਿੱਚ ਉਹ ਕੁਐਸਚਨ ਦੱਸ ਸਕਦੇ ਹਾਂ। ਅਤੇ ਚੈਨਲ ਦੇ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਸਤਿ ਸ਼੍ਰੀ ਅਕਾਲ।